ਅੱਜ ਮੈਂ ਤੁਹਾਡੇ ਸਾਹਮਣੇ ਅਰਸੇ ਬਾਅਦ ਪਿੰਡ ਗਈ ਸ਼ਹਿਰੀ ਹੋਏ ਪੇਂਡੂ ਦੀ ਦਾਸਤਾਨ ਇੱਕ ਖੁਦ ਲਿਖੀ ਪੰਜਾਬੀ ਕਵਿਤਾ ਦੇ ਰੂਪ ਵਿੱਚ ਪੇਸ਼ ਕਰਨ ਜਾ ਰਿਹਾ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਕਹਾਣੀ ਇੰਨੀ ਨਹੀਂ ਬਦਲੀ ਜਿੰਨਾ ਕਿਰਦਾਰ ਬਦਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਕਾਵਾਂ ਚਿੜੀਆਂ ਦੀ ਆਵਾਜ਼ ਅੱਜ ਵੀ ਆਉਂਦੀ ਪਿੰਡਾਂ 'ਚੋਂ। ਕਾਵਾਂ ਚਿੜੀਆਂ ਦੀ ਆਵਾਜ਼ ਅੱਜ ਵੀ ਆਉਂਦੀ ਪਿੰਡਾਂ 'ਚੋਂ। ਫਰਕ ਇੰਨਾ ਕੀ ਇਸ ਨੂੰ ਅਸੀਂ ਸੁਣਨਾ ਭੁੱਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਟੋਲੀ ਅੱਜ ਵੀ ਖੇਡਦੀ ਗੁੱਲੀ ਡੰਡਾ ਬਾਂਟੇ ਗਰਾਊਂਡਾਂ 'ਚ। ਟੋਲੀ ਅੱਜ ਵੀ ਖੇਡਦੀ ਗੁੱਲੀ ਡੰਡਾ ਬਾਂਟੇ ਗਰਾਊਂਡਾਂ 'ਚ। ਫਰਕ ਇੰਨਾ ਇਹ ਖੇਡਾਂ ਅੱਜ ਮੇਰੇ ਬੱਚੇ ਭੁੱਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਪਿੰਡ ਦੀ ਗਲੀਓਂ ਫੇਰ ਸੁਣੀ ਅੱਜ ਮਾਂ ਬੋਲੀ ਦੀ ਮਿਠਾਸ। ਪਿੰਡ ਦੀ ਗਲੀਓਂ ਫੇਰ ਸੁਣੀ ਅੱਜ ਮਾਂ ਬੋਲੀ ਦੀ ਮਿਠਾਸ। ਫਰਕ ਇੰਨਾ ਇਸ ਨੂੰ ਅਸੀਂ ਘਰੋਂ ਸੁਣਨ ਨੂੰ ਤਰਸ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਇੰਜ ਵੀ ਨਹੀਂ ਕਿ ਹੁਣ ਦੁੱਖ ਦਾ ਕੋਈ ਸਹਾਰਾ ਨਹੀਂ। ਇੰਜ ਵੀ ਨਹੀਂ ਕਿ ਹੁਣ ਦੁੱਖ ਦਾ ਕੋਈ ਸਹਾਰਾ ਨਹੀਂ। ਫਰਕ ਇੰਨਾ ਹੁਣ ਅਸੀਂ ਸਹਾਰਾ ਮੰਗਣਾ ਭੁੱਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਪਿੰਡ ਦਾ ਰੁੱਖ ਅੱਜ ਵੀ ਖੜਾ ਉਡੀਕੇ ਪੁਰਾਣੇ ਪੈਂਡਿਆਂ ਤੇ। ਪਿੰਡ ਦਾ ਰੁੱਖ ਅੱਜ ਵੀ ਖੜਾ ਉਡੀਕੇ ਪੁਰਾਣੇ ਪੈਂਡਿਆਂ ਤੇ। ਫਰਕ ਇੰਨਾ ਉਹ ਪੈਂਡਿਆਂ ਦਾ ਅਸੀਂ ਅੱਜ ਰਾਹ ਭੁੱਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਕਹਾਣੀ ਇੰਨੀ ਨਹੀਂ ਬਦਲੀ ਜਿੰਨਾ ਕਿਰਦਾਰ ਬਦਲ ਗਏ। ਦੁਨੀਆ ਇੰਨੀ ਨਹੀਂ ਬਦਲੀ ਜਿੰਨਾ ਅਸੀਂ ਬਦਲ ਗਏ। ਪ੍ਰਸਤੁਤੀ ਪ੍ਰਤੀਕ ਭਾਟੀਆ ਕਾਤੀਆਂ ਵਾਲਾ ਜੋ ਪਟਿਆਲਵੀ ਹੋ ਗਿਆ।